की। वाहगुरु। देवी देव दे हो रे संतोख सिंह दूर होते, रीत मिट जाति कथा बिदन पुराण की। श्री गुरु गोबिंद सिंह पावन परम सूर, मूरत न होती जप करुणा निदान की। एकांकार सतगुरु तेह प्रसाद सच होए, वाहे गुरु जी की विघन विनाशन। श्री वाहिगुरु जी की फतेह है, विघ्न विनाशन सोए। निकसे सदन पौर गुरपुरे, पंकज पाए उपान्य रूरे। वाहिगुरु जी का खालसा, वाहिगुरु जी की फतेह। पतत पावन सतगुरु गुरु ग्रंथ साहिब जियां दी पवित्र पावन हजूरी अंदर जुड़ मिल करके बैठी होई गुरु प्यारी गुरु सवारी खालसा साध संगत जीओ। आप संगता ने गुरु दरबार विच बैठ के सतगुरां दी इलाही गुरबाणी दे कीर्तन सरवण कीते। इस वेले आपां धन सतगुरु श्री गुरु गोबिंद सिंह साहिब महाराज साहब जियां दे जीवन दी जो कथा है वो सरवण करदे हाँ। पिछले दीवान विच सरवण कीता है कि सतगुरु महाराज जी दी दस्तारबंदी दे संबंध विच बेअंत संगतां दूरों नेड़ियों आनंदपुर साहब दी धरती ते पहुंचियां। बाबा बुढ़ा साहब जियां दी कुल सतवीं पीढ़ी विचों भाई राम कोयर जी भी पहुँचे ने। इधर माता गुजरी जियां दे कहण ते धन दसवें पातशाह नूं भी तैयार किया। इशनान तो उपरंत सोहने वस्त्र पाए ने, दस्तार सजाई है, कलगी अपने सीस ते लाई है ते सतगुरु इधरों तैयार हो के चलन लगे उच्चे दमदमे दे स्थान ते उच्ची जगह ते। दमदमा साहब वो स्थान बनया होया तख्त साहब दे नाल बिल्कुल। इस जगह ते उच्ची थां ते महाराज बैठनगे। सारी संगत विच आ के तैयार होए ने, किवें चलदे ने, किवें आउंदे ने, ये बचन आपां अज सरवण करांगे। आओ अपने मन दा ध्यान टिकाओ, बड़ी भावना नाल श्रद्धा नाल बचन सरवण करिए। मिलके आखिए सतनाम श्री वाहिगुरु साहिब जी। निकसे सदन पौर गुर पूरे, पूरे गुरु धन गुरु गोबिंद सिंह साहिब महाराज जी अपने घर दे विचों जिथे अजकल गुरद्वारा गुरु के महल बनया होया है, ये महाराज जिया का घर है। सतगुरु जी इथों तैयार होके ते बाहर निकले हन। पंकज पाए उपान्या रूरे, बड़ी सोहनी जुती महाराज जिया ने जुता जोड़ा जो है ना चरणा विच पाउन वाला सेवक ने लिया के जोड़ा दिता है। महाराज जिया ने अपने चरणा विच पहने है। अपने घर तो निकलन तो पहला पैरां विच जोड़ा पा के महाराज साहब जी फिर चले हन। दर्श हेत सिख खरे हजारों, ते सतगुरां दा दर्शन। कुछ संगतां ऐसियां ने जिन्हां ने पहली वारी अज धन दसवें पातशाह दे दर्शन करने ने। कुछ संगतां ओ ने जिन्हां ने पहलां दर्शन कीते होए। हजारां दी गिनती विच संगतां महाराज दे दर्शन करन वास्ते रस्ते विच जां कह लईए दरवाजे विच खड़े होए हन। उनके जन जल पारावार, एक उदाहरण दिंदे ने कहन लगे जिवें समुंदर उमड़ के आउंदा है ना, एक वारी भर के आउंदा गंभीर। इसे तरह महाराज साहब जियां दे दीदारे करन वास्ते बेअंत संगतां समुंदर दे वांग इकट्ठियां हो के एक वारी बड़े वड्डे जथे दे रूप दे विच महाराज दे दर्शन करन वास्ते आए हन। सतगुर चंद मनिंदे देखा, महाराज साहब जी दा जिहड़ा मुख है
जहाँ स्वरूप है कह लगे बड़े सोने चंद्रमा दे वांग है। सिर नम्री एक बार अशेखा सतगुरु पातशाह महाराज जी जिधर नू वेखदे ने ना उमरा 9-10 साल दी है दसवें पातशाह दी अज अपने घरों तैयार हो के बाहर निकले ने अज गुरता गद्दी ते बैठना है। सतगुरु जदों घरों बाहर निकले गलियां विच बाजारां विच बेअंत संगत कठी हुई है जिधर महाराज वेखदे ना अपने नेत्र चुक के उधर ही संगत हाथ जोड़ जोड़ के सीस नवा नवा के महाराज जी नूं नमस्कार कर दिया हन। हेम लष्ट कर हे अगारी सतगुरु पातशाह महाराज साहब जिया दे अगे अगे सोने दे डंडे फड़ के लाठियां फड़ के कुछ सेवादार सिख जड़े अगे अगे जांदे अज भी श्री दरबार साहब की धरती ते जदों महाराज जिया दा सरूप जांदा है कोठा साहब विखे सुखासन होण वास्ते जां सवेरे अमृत वेले प्रकाश होण वास्ते पालकी साहब के अगे अगे चोबदार चलते हैं। सो इस तरह दसवें पातशाह महाराज घरों निकल के चले संगतों में चल के बैठनगे कह लगे लठां नूं फड़ के डंडे फड़ के सोने दिया लाठियां जिन्ना जिहड़ियां ने जिन्ना उपर सोने का वर्क चढ़िया होया ऐसे सेवादार अगे अगे महाराज के तुरे जाते हैं। ऊंच आवाज़ नकीब उचारी नकीब ने चोबदार अगे अगे जान वाले उची आवाज़ दे विच होका देंदे उची आवाज़ दे विच आवाज़ मारदे हन। बोलत पाठ कवितन चाले जिवें ओ उची तां बोलदे ने कि सतगुरु आ रहे ने भाई संगतां हथ जोड़ लैन जोड़ा उतार लैन ते दसवें गुरु के दर्शन कर लैन इस वास्ते उची उची बोलिया जाता। जिवें पहला महाराज गुरु ग्रंथ साहिब दे सरूप जांदे सन ते उस वेले नाल शंख वजाया जांदा सी शंख वजाउण तों इह होका देना इह आवाज़ देनी है कि महाराज दा सरूप आ रहा है जिहड़ी संगत उस पासे है खड़ी हो जावे ते दर्शन कर लवे। सो अज गुरु ग्रंथ साहिब पातशाह दे नाल घड़ियाल वजाया जांदा है घड़ियाल वजाउण तों भाव इही हुंदा है कि संगत नूं पता लगे भी इधरों गुरु ग्रंथ साहिब पातशाह दी सवारी आ रही है जे कोई बैठा होया तो वह खड़ा हो जाए जिहड़ा जोड़ा पा के खड़ा है वह जोड़ा उतार देवे जे किसी का सिर नंगा है तो कपड़े नाल ढक लवे। ये जिहड़ा घड़ियाल है महाराज गुरु ग्रंथ साहिब के सरूप के नाल तां वजाया जांदा जां शंख वजाया जांदा है ये मर्यादा परंपरा है गुरु घर की महाराज नूं सत्कार देण वास्ते और संगतां नूं सावधान करन वास्ते ये मर्यादा है। धन दसवें पातशाह महाराज अपने घर तो बाहर निकले अगे अगे भट जड़े ने ना गाउण वाले उची उची आवाज़ देंदे पै सावधान सावधान धन दसवें पातशाह आ रहे ने भाई संगतां सत्कार नाल दर्शन करो अते महाराज नू नमस्कार करो इस तरह उची उची आवाज़ दे विच ये जड़े चोबदार ने अगे अगे बोलते जाते हैं। लख आगवन सिख संभाले जिहड़े भट जाने वह कविता गा गा के कवित जिहड़ा ना कविता दे वांग पढ़िया जाता है तो वह भट उची उची कविता बना के महाराज के जस दे विच संगतां नू सुनाउंदे हन। आन आन गन मिले अगारी इस तरह संगतां नू जदों पता लगता ना भट आवाज़ देंदे भी दसवें पातशाह आ रहा है दसवें पातशाह आ रहा है धन गुरु गोबिंद सिंह आ रहा है जिहड़ी संगत इधर उधर सज्जे खब्बे कोई बाजार विच गया है वह सारिया भज भज के उस रस्ते ते आ रही जिस रस्ते विचों धन गुरु गोबिंद सिंह महाराज ने लंघ के अज पहली वारी गुरता गद्दी ते बैठना दस्तारबंदी होनी है जिस रस्ते दे विचों दी महाराज आ रहा है संगतां दौड़ दौड़ के उस रस्ते नूं आके दर्शन कर दियां हन। सीस नंबर पुन चले पिछाड़ी आके सतगुरां नूं मत्था टेक दियां संगतां फिर महाराज अगे अगे चले जा रहे संगतां पिछे पिछे अपने सिर नीवें करके सीस नीवें करके महाराज का सत्कार करदियां होया बड़ी भावना दे नाल पातशाह दे पिछे पिछे तुरे जांदे हन। सतपुर विखे कोलाहल होगा सारे आनंदपुर साहब दे विच आनंदपुर साहब दे विच अज पहली वारी एडा वड्डा मेला मनाया गया है अज पहली वारी इन्नी संगत इकट्ठी हुई है कहन लगे संगतां बहुतियां इकट्ठियां होण करके बड़ा शोर भी पै लिया बड़ा रौला पै रहा बड़ा कोलाहल हो रहा बड़ा शोर शराबा हुंदा है। जोवन के कीन सुटोवा क्योंकि हरेक बंदा चाहुंदा भी मैं दर्शन कर लवां मैं दर्शन कर लवां इस करके एक दूजे नूं आवाजा मार दे जां परे कर दे भी परे हो जाओ भाई मैनूं दर्शन कर लैन दिओ कोई इधर नूं धक्का दिंदा कोई उधर नूं धक्का दिंदा भीड़ बहुती है संगतां ज्यादियां ने दसवें पातशाह दे दर्शनां तों मैं ना रह जावां मैं ना रह जावां ये विचार सारिआं दे मन दी है भज भज के दौड़ दौड़ के अपनी वारी दे इंतजार विच लगे हन। कंचन जीन तुरंगम सोहे सतगुरु पातशाह महाराज साहिब जीआं दे
को जड़ा है ना सोने की काठी वाला घोड़ा महाराज साहब जिया का वो जड़ा घोड़ा है उसके उपर सोने की काठी पाई हुई बड़ा सोहना फवाया होया शिंगारिया होया ऐसा वो घोड़ा है। बली चपल पै गुरु अरोहे ते बड़ा बल वाला ते चंचल घोड़ा दसवें पातशाह की उम्र 10 साल की है। 10 साल की उम्र महाराज घोड़े ते बैठे हुए घोड़े के उपर सोने की काठी पाई है बड़े जोर वाला ताकत वाला घोड़ा बड़ा चंचल छाला मारनिया चाहता है कि महाराज थोड़ी जी मैनू आग्या दे देन मेरिया लगामा थोड़िया ढडियाँ कर देन तो मैं थोड़ा जहा भज के कुद के महाराज नू विखावा। कहन लगे ऐसा चंचल बड़ी उच्ची नसल का जड़ा घोड़ा है ना महाराज जिया के थले सतगुरु ओदे उपर चढ़े हुए हैं सने सने तब कीन पयाना सतगुरु हौली हौली गलिया में घोड़े नू हौली हौली लैके क्योंकि संगतां बेअंत ने ना नाल महाराज के दर्शन करने ने कोई अगों आ रहा कोई पिछों कोई सज्जों कोई खब्बों बेअंत संगतां दौड़ दौड़ के अगे हो के दर्शन कर दिया हैं। गलियां में ठंडे नरियां इस गली दे विचों महाराज ने गुरमुखों जाना है उस गली दे विच हजारां दी गिनती दे विच लोग इधर उधर सज्जे खब्बे खलोते हुए आपां कह लईए भी तेल सुटन नूं जगह नहीं है इन्नी संगत दा इकट्ठ अज आनंदपुर साहब दी धरती ते होया है इन्ना उत्साह है संगतां सिखां दे मन विच दसवें पातशाह दे दर्शनां नूं लै के गलियां विच खलोण दी जगह भी किसे नूं नहीं मिलदी है। मनो चकोर चंद को जोवें भाई संतोख सिंह जी कहिंदे जिस तरह चंद्रमा नूं वेखण वास्ते चकोरां बहुतियां कट्ठियां हो जाण टिक टिकी ला के एक रस लगातार चंद्रमा नूं देखदियां ने उन्हां नूं ठंड पैंदी है शांति आउंदी है। धन दसवें पातशाह महाराज के दर्शन चंद्रमा के वर्गे भाई शांति ते ठंड देन वाले ने सिख संगतां महाराज दियां चकोर दे वांग एक टक अपने नेत्रां दे नाल महाराज के दर्शनां नूं तकदे हन। हृदय आनंद नम्र सिर होवे जिहड़ा जिहड़ा सीस अज दसवें पातशाह दे अगे झुकिया है ना कहण लगे उन्हूं अंदरों एक अजिहा आनंद प्राप्त होया जिहड़ा कहा नहीं जा सकता। ये भावना की गल है शरदा की गल है जिहड़े शरदा दे नाल झुक गए महाराज जिया दे अगे कहन लगे उन्होंने अंदरों आनंद ही आनंद प्राप्त होंदा है ऐसी दात प्राप्त होंदी है। धन गुरु अंगद देव महाराज साहब जिया ने बचन किए कहन लगे जिहड़ा सिर गुरु दे अगे निवदा नहीं ना महाराज ने दर्शन करवाए ना उस वेले सिख नूं ते बिबेकियां दे दर्शन करवाए उन्होंने गर्दन विच किले ठुके हुए सिख ने पुछया महाराज ये लोगों के गर्दना विच किले क्यों ठुके ने किल ठुके हुए किले लकड़ दे लगे हुए ये क्यों इन्हां दीआं गर्दना विच ठुके हुए। धन पातशाह कहन लगे कहिंदे भाई सिखा ये वो लोग ने जिन्हां ने गुरु नूं वेख के धौण अकड़ाई है नीवी नहीं कीती है गुरु दे अगे इन्हां दे धौण चकाई नहीं सगों धौण नूं सरिये वांग खड़ा रखिया है परमात्मा ने इन्हां नूं सज़ा दित्ती है जिहड़ा सिर गुरु अगे प्यार नाल नहीं निव्या आकड़ दे नाल आकड़िया रहा इन्हां धौणां विच ते किले ठुक दित्ते ऐसी सज़ा मिली है। धन बाबा फरीद साहब जी ने बचन किए कहन लगे जो सिर साई ना निवै सो सिर कीजै काए कुन्ने हेठ जलाइए बालन संदै थाए। बाबा फरीद साहब जी कहन लगे गुरु ग्रंथ साहब की बाणी का यह बचन है कहन लगे जिहड़ा सिर गुरु दे अगे आके झुकदा नहीं ना नमस्कार नहीं करता सिर नहीं नवाउंदा सगों आकड़ के अपनी धौण नूं होर उच्चा कर लैंदा अपनी पावर दे इस्तेमाल दा हंकार है अपनी पदवी दे रुतबे दा हंकार है भी मेरे वर्गा ते है ही कोई नहीं मैं जो चाहवां वो कर देवां ऐसे रुतबे दे मान नूं लै के जिहड़ा सिर गुरु अगे नहीं झुकिया कहन लगे सो सिर कीजै काए उस सिर दा की करना है उस सिर किसे काम नहीं आया। बाबा फरीद साहब जी कहन लगे कहिंदे कुन्ना हेठ जलाइए कुन्ना कहिंदे मिट्टी दे बर्तन नूं पहले समय दे विच लोक साग जिहड़ा सी ओह मिट्टी दे बर्तनां दे विच बनाउंदे दुध जिहड़ा सी ओह मिट्टी दे बर्तन विच आटी दे विच इसे तरह काढ़नी दे विच दुध जिहड़ा सी ओह उबालिया जांदा सो कुन्ना उहनूं कहा जांदा मिट्टी दा बर्तन जिहड़ा अग दे उपर रखिया जांदा पकाउण वास्ते सब्जी भाजी नूं कहन लगे कुन्ना हेठ जलाइए उस बर्तन दे थले सिर नूं पा के साड़ दईए जिहड़ा सिर गुरु अगे झुकिया नहीं फिर उस सिर दा लाभ की होया कुन्ना हेठ जलाइए बालन संदै थाए लोकी दे भांडे दे थले पतीले दे थले लकड़ां रख के बालदे ने लकड़ां रखन दी लोड़ नहीं इहो जिहा सिर ही थले रख के साड़ दिओ जिहड़ा सिर गुरु अगे झुकिया नहीं
ਇਹ ਬਚਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਨੇ ਜਿਹੜੀ ਆਪਾਂ ਪੜ੍ਹਦੇ ਹਾਂ ਰੋਜ਼। ਬਾਬਾ ਫਰੀਦ ਸਾਹਿਬ ਜੀ ਕਹਿਣ ਲੱਗੇ, ਜੋ ਸਿਰ ਸਾਈਂ ਨਾਨਿਵੈ ਸੋ ਸਿਰ ਕੀਜੈ ਕਾਏ, ਕੁੰਨੇ ਹੇਠ ਜਲਾਈਐ ਬਾਲਣ ਸੰਦੈ ਥਾਏ। ਧੰਨ ਗੁਰੂ ਪਾਤਸ਼ਾਹ ਕਹਿਣ ਲੱਗੇ, ਗੁਰੂ ਕਿਹਾ ਸਿੱਖਾ ਇਹ ਉਹ ਸਿਰ ਨੇ ਜਿਹੜੇ ਗੁਰੂ ਨੂੰ ਝੁਕੇ ਨਹੀਂ, ਸਗੋਂ ਗੁਰੂ ਦੇ ਅੱਗੇ ਆਕੜ ਗਏ। ਪਰਮਾਤਮਾ ਨੇ ਇਹਨਾਂ ਦੀਆਂ ਧੌਣਾਂ ਵਿੱਚ ਕਿੱਲੇ ਠੋਕ ਦਿੱਤੇ, ਜਿਹੜਾ ਸਿਰ ਨਵਿਆ ਹੀ ਨਹੀਂ ਇਹਦਾ ਲਾਭ ਕੀ ਹੈ। ਧੰਨ ਦਸਵੇਂ ਪਾਤਸ਼ਾਹ ਮਹਾਰਾਜ ਘੋੜੇ 'ਤੇ ਚੜ੍ਹੇ ਹੋਏ ਤੁਰੇ ਜਾ ਰਹੇ ਨੇ। ਸੰਗਤਾਂ ਬੜੀ ਭਾਵਨਾ ਨਾਲ ਪਿਆਰ ਦੇ ਨਾਲ ਸਿਰ ਝੁਕਾ ਝੁਕਾ ਕੇ ਨਮਸਕਾਰਾਂ ਕਰਦੀਆਂ। ਜਿਹੜਾ ਭਾਵਨਾ ਨਾਲ ਸਿਰ ਝੁਕਾਉਂਦਾ ਹੈ ਉਹਨੂੰ ਅੰਦਰੋਂ ਇਹੋ ਜਿਹੀ ਸ਼ਾਂਤੀ ਪ੍ਰਾਪਤ ਹੁੰਦੀ ਹੈ, ਇਹੋ ਜਿਹਾ ਆਨੰਦ ਪ੍ਰਾਪਤ ਹੁੰਦਾ ਹੈ ਜਿਹੜਾ ਦੱਸਿਆ ਨਹੀਂ ਜਾਂਦਾ ਹੈ। ਸਭਦੇਸ਼ ਦੇਖਤ ਜਾਤ ਕਿਰਪਾ, ਅਤੇ ਸਤਿਗੁਰੂ ਘੋੜੇ 'ਤੇ ਚੜ੍ਹੇ ਹੋਏ ਨਾ ਸਾਰਿਆਂ ਵੱਲ ਵੇਖਦੇ ਜਾਂਦੇ, ਸੱਜੇ ਖੱਬੇ ਸਾਰਿਆਂ ਵੱਲ ਮਹਾਰਾਜ ਦੀ ਨਿਗਾਹ ਹੈ ਨਾ, ਪਾਤਸ਼ਾਹ ਦੇ ਨੇਤਰ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਵਿਦਾਰਿਓ, ਐਸੇ ਨੇ ਨਾ ਮਹਾਰਾਜ ਕਿ ਸਾਰਿਆਂ ਦੇ ਵੱਲ ਤੱਕਦੇ ਨੇ ਆਪਣੀ ਮਿਹਰ ਦੀ ਨਜ਼ਰ ਦੇ ਨਾਲ। ਮਹਾਰਾਜ ਵੀ ਜਾਣਦੇ ਨੇ ਕਿ ਸੰਗਤਾਂ ਬੜੀ ਬੜੀ ਦੂਰੋਂ ਬੜਾ ਬੜਾ ਲੰਮਾ ਸਫ਼ਰ ਕਰਕੇ ਕੰਮ ਕਾਰ ਘਰ ਬਾਰ ਛੱਡ ਕੇ ਆਈਆਂ, ਇਹ ਲਾਭ ਲੈਣ ਵਾਸਤੇ ਆਈਏ ਅਤੇ ਅਸੀਂ ਲਾਭ ਦਈਏ ਕਿਉਂ ਨਾ। ਤੂੰ ਗੁਰੂ ਦੇ ਵੱਲ ਇੱਕ ਕਦਮ ਪੱਟ ਤੇ ਸਹੀ, ਇੱਕ ਕਦਮ ਚੱਲ ਤੇ ਸਹੀ, ਗੁਰੂ ਤੇਰੀ ਝੋਲੀ ਭਰਦਾ ਜ਼ਰੂਰ ਹੈ। ਦਸਵੇਂ ਪਾਤਸ਼ਾਹ ਮਹਾਰਾਜ ਮਿਹਰ ਦੀ ਨਜ਼ਰ ਦੇ ਨਾਲ ਤੱਕਦੇ ਅਤੇ ਸੰਗਤਾਂ ਨੂੰ ਆਨੰਦ ਦਿੰਦੇ ਹਨ। ਨਿਹਾਲ ਸ਼ਰਧਾਲ ਵਿਸ਼ਾਲ, ਸਤਿਗੁਰੂ ਪਾਤਸ਼ਾਹ ਜੇ ਤੱਕ ਲੈਣ ਤਾਂ ਫਿਰ ਨਿਹਾਲ ਕਿਵੇਂ ਨਾ ਹੋਈਏ। ਸਤਿਗੁਰਾਂ ਦਾ ਤਾਂ ਸਰੂਪ ਹੀ ਇਹੋ ਜਿਹਾ, ਤੱਕਣੀ ਇਹੋ ਜਿਹੀ ਹੈ। ਜਿੱਧਰ ਜਿੱਧਰ ਮਹਾਰਾਜ ਦੇਖਦੇ ਕਹਿਣ ਲੱਗੇ ਸੰਗਤਾਂ ਨਿਹਾਲ ਹੀ ਹੁੰਦੀਆਂ ਜਾਂਦੀਆਂ, ਕਿਰਤਾਰਥ ਹੋ ਜਾਂਦੀਆਂ ਹਨ। ਭੀਰ ਬਹੁਮਾਨ ਵਿਖੇਰੀ, ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਨਾਲ ਬੜੇ ਜ਼ਿਆਦਾ ਮਨੁੱਖਾਂ ਦੀ ਭੀੜ ਹੈ, ਬਹੁਤ ਜ਼ਿਆਦਾ ਸੰਗਤ ਆਪਾਂ ਕਹਿ ਲਈਏ। ਅੱਜ ਬੜਾ ਵੱਡਾ ਇਕੱਠ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਦਸਵੇਂ ਪਾਤਸ਼ਾਹ ਦੀ ਦਸਤਾਰਬੰਦੀ ਦੀ ਇੰਨੀ ਖੁਸ਼ੀ ਹੈ। ਮਹਾਰਾਜ ਨੇ ਅੱਜ ਗੁਰਤਾ ਗੱਦੀ 'ਤੇ ਬੈਠਣਾ, ਸੰਗਤਾਂ ਦੇ ਮਨ ਵਿੱਚ ਡਾਢੀ ਪ੍ਰਸੰਨਤਾ, ਬੇਅੰਤ ਲੋਕ ਇਕੱਠੇ ਹੋਏ ਹਨ। ਪਿਛਾਰੀ ਮੰਗਲ ਹੇਰੀ, ਸਤਿਗੁਰੂ ਪਾਤਸ਼ਾਹ ਦੇ ਪਿੱਛੇ ਪਿੱਛੇ ਮਹਾਰਾਜ ਅੱਗੇ ਅੱਗੇ ਚੱਲਦੇ ਪਏ, ਸੰਗਤਾਂ ਪਿੱਛੇ ਪਿੱਛੇ ਮਹਾਰਾਜ ਜੀ ਦੀ ਜੈ ਜੈਕਾਰ ਕਰਦੀਆਂ। ਇਹ ਗੁਰਮੁਖੋ ਸਤਿਕਾਰ ਹੁੰਦਾ, ਗੁਰੂ ਦਾ ਸਤਿਕਾਰ ਕਰਨਾ, ਗੁਰੂ ਤੋਂ ਅੱਗੇ ਨਹੀਂ ਚੱਲਣਾ। ਅਤੇ ਸੰਸਾਰ ਬਦਲ ਗਿਆ ਨਾ, ਕਲਯੁੱਗ ਆ ਗਿਆ, ਅੱਜ ਕੱਲ੍ਹ ਬੰਦਾ ਅੱਗੇ ਰਹਿਣਾ ਚਾਹੁੰਦਾ ਅਤੇ ਗੁਰੂ ਨੂੰ ਪਿੱਛੇ, ਭਾਵਨਾ ਨਹੀਂ ਨਾ ਰਹਿ ਗਈ, ਭਾਵਨਾ ਖਤਮ ਹੋ ਗਈ ਹੈ। ਭਾਵਨਾ ਵਾਲਾ ਸਿੱਖ ਮਹਾਰਾਜ ਤੋਂ ਅੱਗੇ ਨਹੀਂ ਚੱਲਦਾ, ਮਹਾਰਾਜ ਦੇ ਪਿੱਛੇ ਰਹਿ ਕੇ ਇਹ ਪ੍ਰਸੰਨਤਾ ਹੈ। ਸੰਗਤਾਂ ਪਿੱਛੇ ਪਿੱਛੇ ਮਹਾਰਾਜ ਅਤੇ ਗੁਰੂ ਪਾਤਸ਼ਾਹ ਦਸਵੇਂ ਪਾਤਸ਼ਾਹ ਅੱਗੇ ਅੱਗੇ ਘੋੜੇ 'ਤੇ। ਧੰਨ ਗੁਰੂ ਅਮਰਦਾਸ ਮਹਾਰਾਜ ਦਾ ਬਚਨ ਪੜ੍ਹੀਏ ਨਾ ਇਤਿਹਾਸ ਦਾ, ਕਹਿਣ ਲੱਗੇ ਇੱਕ ਦਿਨ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਅਤੇ ਗੁਰੂ ਅਮਰਦਾਸ ਇਕੱਠੇ ਜਾ ਰਹੇ ਸਨ। ਉਦੋਂ ਗੁਰੂ ਅਮਰਦਾਸ ਪਾਤਸ਼ਾਹ ਗੁਰੂ ਨਹੀਂ ਬਣੇ, ਸੋ ਹਾਲੇ ਸੇਵਾਦਾਰ ਹੀ ਨੇ, ਗੁਰੂ ਬਣਨਾ ਹੈ। ਸਤਿਗੁਰੂ ਅੰਗਦ ਦੇਵ ਮਹਾਰਾਜ ਦੀਆਂ ਨੇ ਬੁਲਾ ਕੇ ਕੁਝ ਪੁੱਛਿਆ, ਉਹ ਗੱਲਾਂ ਬਾਤਾਂ ਨਾਲ ਜੋ ਤੁਰ ਪਏ ਨਾ ਗੱਲਾਂ ਕਰਦਿਆਂ ਕਰਦਿਆਂ, ਅਤੇ ਗੁਰੂ ਅਮਰਦਾਸ ਮਹਾਰਾਜ ਦੀ ਤੁਰਿਆਂ ਤੁਰਿਆਂ ਜਾਂਦਿਆਂ, ਜਦੋਂ ਬਾਂਹ ਆਪਾਂ ਤੁਰਦੇ ਹਾਂ ਬਾਹਾਂ ਹਿਲਾਉਂਦੇ ਹਾਂ, ਮਹਾਰਾਜ ਦੀ ਬਾਂਹ ਇਸ ਤਰ੍ਹਾਂ ਅੱਗੇ ਲੰਘ ਗਈ, ਤੁਰੇ ਤਾਂ ਬਰਾਬਰ ਹੀ ਜਾਂਦੇ, ਥੋੜ੍ਹਾ ਪਿੱਛੇ ਹੀ ਹੋਣਗੇ, ਪਰ ਉਹ ਬਾਂਹ ਹਿਲਦਿਆਂ ਹਿਲਦਿਆਂ ਮਾੜੀ ਜਿਹੀ ਗੁਰੂ ਅੰਗਦ ਸਾਹਿਬ ਤੋਂ ਅੱਗੇ ਨਿਕਲ ਗਈ। ਮਹਾਰਾਜ ਵੀ ਰਸਤੇ 'ਤੇ ਤੁਰੇ ਜਾ ਰਹੇ, ਆਪਣੇ ਮਨ ਵਿੱਚ ਬੜਾ ਪਛਤਾਵਾ ਕੀਤਾ ਵੀ ਇਹ ਮੇਰੀ ਬਾਂਹ ਨੇ ਸਤਿਗੁਰਾਂ ਦੀ ਅਵੱਗਿਆ ਕੀਤੀ ਹੈ, ਮੇਰੇ ਗੁਰੂ ਤੋਂ ਮੇਰੀ ਬਾਂਹ ਅੱਗੇ ਕਿਉਂ ਨਿਕਲ ਗਈ ਹੈ। ਮਨ ਵਿੱਚ ਇਹ ਪ੍ਰਣ ਕਰ ਲਿਆ ਵੀ ਅੱਜ ਤੋਂ ਬਾਅਦ ਮੈਂ ਇਸ ਬਾਂਹ ਦੇ ਨਾਲ ਕੰਮ ਹੀ ਨਹੀਂ ਲੈਣਾ, ਇਹ ਬਾਂਹ ਮੈਂ ਆਪਣੀ ਮਰੀ ਹੋਈ ਸਮਝਦਾ ਅੱਜ ਤੋਂ। ਇਸ ਨੇ ਗੁਰੂ ਦਾ ਇਹ ਭੈ ਨਹੀਂ ਰੱਖਿਆ, ਸਤਿਕਾਰ ਨਹੀਂ ਰੱਖਿਆ, ਇਹ ਬਾਂਹ ਕਿਉਂ ਚਲੇਗੀ ਹੈ, ਗੁਰੂ ਪਾਤਸ਼ਾਹ ਦੇ ਅੱਗੇ ਕਿਉਂ ਨਿਕਲੀ ਹੈ, ਮੈਂ ਇਸ ਬਾਂਹ ਨੂੰ ਆਪਣੀ ਖਤਮ ਹੋਈ ਬਾਂਹ ਸਮਝਦਾ, ਮਰੀ ਹੋਈ ਬਾਂਹ ਸਮਝਦਾ, ਮੈਂ ਕੰਮ ਨਹੀਂ ਲਵਾਂਗਾ। ਇਸ ਤਰ੍ਹਾਂ ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਪਤਾ ਲੱਗਾ, ਮਹਾਰਾਜ ਨੇ ਫਿਰ ਉਪਦੇਸ਼ ਦੇ ਕੇ ਨਿਹਾਲ ਕਰ ਦਿੱਤਾ। ਸੋ ਇਹ ਬਚਨ ਆਪਾਂ ਤਾਂ ਸਰਵਣ ਕਰਦੇ ਇਤਿਹਾਸ ਦੇ, ਸਾਨੂੰ ਸਮਝ ਪੈ ਜਾਵੇ, ਸੋਝੀ ਪੈ ਜਾਵੇ ਕਿ ਗੁਰੂ ਦਾ ਕੀ ਸਤਿਕਾਰ ਹੈ। ਵੇਖੋ, ਇੱਕ ਪਾਸੇ ਇੱਕ ਸਿੱਖ ਗੁਰੂ ਨੇ ਬੁਲਾਇਆ ਅਤੇ ਨਾਲ ਤੁਰਿਆ ਜਾਂਦਾ, ਅਚਾਨਕ ਭੁੱਲ ਦੇ ਨਾਲ ਬਾਂਹ ਅੱਗੇ ਨਿਕਲੀ ਹੈ, ਉਹਨੇ ਇੰਨਾ ਪਛਤਾਵਾ ਕੀਤਾ, ਅਤੇ ਅੱਜ ਆਪਣੀ ਕੀ ਹਾਲਤ ਹੈ। ਆਪਾਂ ਤਾਂ ਮਹਾਰਾਜ ਸਾਹਿਬ ਦਾ ਸਤਿਕਾਰ ਉਨਾ ਕਰ ਨਹੀਂ ਪਾਉਂਦੇ, ਕਰਦੇ ਨਹੀਂ ਜਿੰਨਾ ਹੋਣਾ ਚਾਹੀਦਾ। ਭਾਵੇਂ ਆਪਣੇ ਗ੍ਰਹਿ ਵਿਖੇ ਮਹਾਰਾਜ ਦਾ ਸਰੂਪ ਲੈ ਜਾਈਏ ਅਤੇ ਭਾਵੇਂ ਕਿਤੇ ਹੋਰ, ਨਹੀਂ ਸਤਿਕਾਰ ਨਹੀਂ ਕਰਦੇ, ਪਰ ਭਾਵਨਾ ਵਾਲਿਆਂ ਨੂੰ ਇਹ ਦਾਤਾਂ ਪ੍ਰਾਪਤ ਹੁੰਦੀਆਂ, ਐਸੀ ਦਾਤ ਮਹਾਰਾਜ ਬਖਸ਼ਦੇ ਹਨ। ਇਸ ਤਰ੍ਹਾਂ ਚੱਲਦਿਆਂ ਚੱਲਦਿਆਂ ਦਮਦਮਾ ਸਾਹਿਬ ਦਾ ਉਹ ਸਥਾਨ, ਤਖ਼ਤ ਸਾਹਿਬ, ਤਖ਼ਤ ਕੇਸਗੜ੍ਹ ਸਾਹਿਬ ਦੇ ਤੁਸੀਂ ਅੱਜ ਵੀ ਦਰਸ਼ਨ ਕਰਦੇ ਹੋ ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਇਹਦੇ ਨਾਲ ਹੀ ਉੱਚਾ ਸਥਾਨ ਬਣਿਆ ਹੋਇਆ, ਉਸ ਨੂੰ ਦਮਦਮਾ ਸਾਹਿਬ ਕਿਹਾ ਜਾਂਦਾ। ਮਹਾਰਾਜ ਚੱਲਦੇ ਚੱਲਦੇ ਉੱਥੇ ਪਹੁੰਚੇ ਹਨ। ਉਤੰਗ ਸੁਚਾਰ ਮਹਾਨ, ਅਤੇ ਕਹਿਣ ਲੱਗੇ ਵੀ ਇਹ ਉਤੰਗ, ਇਹ ਜਿਹੜੀ ਥਾਂ ਹੈ ਨਾ, ਬੜੀ ਉੱਚੀ ਹੈ।
ਉੱਪਰ ਨੂੰ ਹੈ ਬੜਾ ਸੁੰਦਰ ਥੜਾ ਇਹਦੇ 'ਤੇ ਬੜਿਆ ਹੋਇਆ ਬੜੀ ਉੱਚੀ ਜਗ੍ਹਾ ਪੌੜੀਆਂ ਚੜ੍ਹ ਕੇ ਅੱਜ ਵੀ ਤਾਂ ਜਾਣਾ ਪੈਂਦਾ ਉਸ ਜਗ੍ਹਾ 'ਤੇ ਪਹੁੰਚੇ ਹਨ ਤੁਰੰਗ ਤੇ ਤੈਂ ਚੜ੍ਹ ਗਏ ਸਤਿਗੁਰੂ ਪਾਤਸ਼ਾਹ ਨੇ ਘੋੜਾ ਆਪਣਾ ਥੱਲੇ ਜਿਹੜਾ ਰਸਤਾ ਹੈ ਨਾ ਕੇਸਗੜ੍ਹ ਸਾਹਿਬ ਦੇ ਕੋਲੋਂ ਆਪਾਂ ਜਾਈਦਾ ਉੱਥੇ ਘੋੜਾ ਖੜ੍ਹਾ ਕਰਕੇ ਆਪਣਾ ਮਹਾਰਾਜ ਉਤਰੇ ਅਤੇ ਇਸ ਟਿੱਬੇ ਦੇ ਉੱਪਰ ਪੌੜੀਆਂ ਚੜ੍ਹ ਕੇ ਮਹਾਰਾਜ ਉੱਚੀ ਜਗ੍ਹਾ 'ਤੇ ਪਹੁੰਚੇ ਹਨ ਮਾ ਤੁਲ ਨਿਕਟ ਸੰਗ ਨਿਜਲੇ ਅਤੇ ਸਤਿਗੁਰਾਂ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਉਮਰਾਂ 10 ਕੁ ਸਾਲ ਦੇ ਕਰੀਬ ਹੈ ਆਪਣੇ ਮਾਮਾ ਜੀ ਦਾ ਨਾਮ ਕਿਰਪਾਲ ਚੰਦ ਹੈ ਉਹ ਵੀ ਨਾਲ ਨੇ ਸਤਿਗੁਰਾਂ ਨੇ ਆਪਣੇ ਮਾਮਾ ਜੀ ਨੂੰ ਨਾਲ ਹੀ ਰੱਖਿਆ ਵੀ ਚਲੋ ਸਾਡੇ ਨਾਲ ਜਿਹੜੀ ਵੀ ਗਤੀਵਿਧੀ ਹੋਣੀ ਹੈ ਜੋ ਵੀ ਇੱਥੇ ਕਾਰਜ ਹੋਣੇ ਨੇ ਤੁਹਾਡੀ ਸਲਾਹ ਦੇ ਨਾਲ ਹੋਣਗੇ ਆਪਣੇ ਮਾਮਾ ਜੀ ਨੂੰ ਨਾਲ ਲੈ ਕੇ ਮਹਾਰਾਜ ਤੁਰੇ ਜਾਂਦੇ ਹਨ ਅਤੇ ਜੋ ਆ ਗਏ ਸਭ ਤਬ ਠੰਡ ਇਹ ਜਿਹੜੇ ਅੱਗੇ ਪਹਿਲਾਂ ਹੀ ਹੁਣ ਸੰਗਤਾਂ ਨੂੰ ਪਤਾ ਸੀ ਨਾ ਵੀ ਇੱਥੇ ਮਹਾਰਾਜ ਨੇ ਆ ਕੇ ਬੈਠਣਾ ਇੱਥੇ ਸਾਰੀ ਇਹ ਰਸਮ ਹੋਣੀ ਸੰਗਤਾਂ ਕੁਝ ਪਹਿਲਾਂ ਉੱਥੇ ਥਾਂ ਮੱਲ ਕੇ ਬੈਠ ਗਈਆਂ ਜਿਵੇਂ ਆਪਾਂ ਸੰਗਤ ਵਿੱਚ ਆਉਂਦੇ ਹਾਂ ਨਾ ਤਕਰੀਬਨ ਸਾਰਿਆਂ ਦੀ ਥਾਂ ਪੱਕੀ ਹੁੰਦੀ ਹੈ ਵੀ ਇਹ ਬੁਰਜੀ ਨਾਲ ਮੈਂ ਢੋਲ ਆਉਣੀ ਇੱਥੇ ਮੈਂ ਬੈਠਣਾ ਹੈ ਅਸੀਂ ਆਪੋ ਆਪਣੀ ਜਗ੍ਹਾ ਮੱਲ ਕੇ ਬੈਠ ਜਾਂਦੇ ਕਹਿਣ ਲੱਗੇ ਅੱਜ ਗੁਰੂ ਪਾਤਸ਼ਾਹ ਆ ਰਹੇ ਨੇ ਉਸ ਜਗ੍ਹਾ ਦੇ ਉੱਪਰ ਸੰਗਤਾਂ ਪਹਿਲਾਂ ਹੀ ਮਹਾਰਾਜ ਸਾਹਿਬ ਜੀ ਦੇ ਆਉਣ ਤੋਂ ਬੈਠ ਗਈਆਂ ਬੇਨਤੀ ਹੈ ਸੰਗਤ ਨੂੰ ਭਾਈ ਬੱਚਿਆਂ ਨੂੰ ਕਿਰਪਾ ਕਰਕੇ ਜ਼ਰੂਰ ਚੁੱਪ ਕਰਾਓ ਸ਼ਾਂਤੀ ਦਾ ਇਹ ਜਿਹੜਾ ਹੈ ਨਾ ਤੁਸੀਂ ਦਾਨ ਬਖਸ਼ਿਸ਼ ਕਰੋ ਪਿੱਛੋਂ ਸੰਗਤਾਂ ਦੀ ਬੇਨਤੀ ਵੀ ਆਉਂਦੀ ਹੈ ਕਿ ਸਾਨੂੰ ਕਥਾ ਦੇ ਵਿੱਚ ਬਹੁਤਾ ਸ਼ੋਰ ਸ਼ਰਾਬਾ ਹੋਣ ਕਰਕੇ ਸਮਝ ਨਹੀਂ ਲੱਗਦੀ ਹੈ ਸੋ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਸਮਝਾ ਕੇ ਅਤੇ ਸ਼ਾਂਤੀ ਚੁੱਪ ਦਾ ਦਾਨ ਬਖਸ਼ੀਏ ਕਿਉਂਕਿ ਖਿਆਲ ਕਿਤੇ ਗਿਆ ਹੋਇਆ ਨਾ ਕਥਾ ਦੇ ਵਿੱਚ ਬਿਰਤੀ ਉੱਥੇ ਗਈ ਹੈ ਸਾਨੂੰ ਉਹ ਆਨੰਦ ਦਿਸਦਾ ਪਿਆ ਜੋ ਮਹਾਰਾਜ ਵਰਤਾਉਂਦੇ ਪਏ ਉਹ ਬਿਰਤੀ ਫਿਰ ਟੁੱਟ ਜਾਂਦੀ ਭੰਗ ਹੋ ਜਾਂਦੀ ਹੈ ਇਹ ਬੇਨਤੀ ਹੈ ਸੰਗਤ ਨੂੰ ਵਾਰ ਵਾਰ ਇਹ ਬੇਨਤੀ ਕਰੀਦੀ ਹੈ ਬੱਚਿਆਂ ਨੂੰ ਬਿਠਾਓ ਬੈਠਣ ਦਾ ਤਰੀਕਾ ਦੱਸੋ ਬੱਚਾ ਤਾਂ ਅਣਜਾਣ ਹੈ ਮਾਂ ਬਾਪ ਅਤੇ ਸਿਆਣਾ ਜਿਹੜਾ ਨਾਲ ਆਇਆ ਹੋਇਆ ਹੈ ਇਸ ਕਰਕੇ ਬੇਨਤੀ ਹੈ ਵਾਰ ਵਾਰ ਇਹ ਬੇਨਤੀ ਕਰਦੇ ਕਿ ਸ਼ਾਂਤੀ ਦਾ ਦਾਨ ਜ਼ਰੂਰ ਬਖਸ਼ਣਾ ਕਰੋ ਅਤੇ ਜੋ ਆਗੇ ਸਭ ਤਬ ਠਾਂਡੇ ਸਤਿਗੁਰੂ ਪਾਤਸ਼ਾਹ ਜਿੱਥੇ ਗਏ ਨੇ ਨਾ ਜਿੱਥੇ ਬੈਠਣਾ ਸੰਗਤਾਂ ਪਹਿਲਾਂ ਹੀ ਉੱਥੇ ਪਹੁੰਚੀਆਂ ਹੋਈਆਂ ਜਦੋਂ ਮਹਾਰਾਜ ਦਾ ਆਉਣਾ ਵੇਖਿਆ ਸਾਰੀ ਸੰਗਤ ਹੱਥ ਜੋੜ ਕੇ ਖੜੀ ਹੋ ਗਈ ਵੀ ਮਹਾਰਾਜ ਸਾਹਿਬ ਜੀ ਆਏ ਹਨ ਵੰਦਨ ਕਰੈ ਪ੍ਰੇਮ ਉਰ ਬਾਢੇ ਇਹ ਸਾਰੀਆਂ ਸੰਗਤਾਂ ਬੜੇ ਪ੍ਰੇਮ ਦੇ ਨਾਲ ਸਤਿਗੁਰਾਂ ਨੂੰ ਵੰਦਨਾ ਕਰਦੀਆਂ ਨਮਸਕਾਰ ਕਰਦੀਆਂ ਮੱਥਾ ਟੇਕਦੀਆਂ ਹਨ ਸ੍ਰੀ ਗੋਬਿੰਦ ਸਿੰਘ ਤਖ਼ਤ ਨਿਹਾਰਾ ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜਾਣ ਤੋਂ ਪਹਿਲਾਂ ਹੀ ਤਖ਼ਤ ਜਿਹੜਾ ਬਣਾਇਆ ਸੀ ਨਾ ਗੁਰਤਾ ਗੱਦੀ ਜਿਹਦੇ 'ਤੇ ਬੈਠਣਾ ਬੜਾ ਸੋਹਣਾ ਬਣਾਇਆ ਹੋਇਆ ਮਹਾਰਾਜ ਦੇ ਬੈਠਣ ਵਾਲੀ ਜਗ੍ਹਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਜ ਤੱਕਿਆ ਉਸ ਤਖ਼ਤ ਦੇ ਵੱਲ ਜਿੱਥੇ ਅੱਜ ਬੈਠਣਾ ਜਿਹਦੇ ਉੱਪਰ ਬੈਠ ਕੇ ਅੱਜ ਗੁਰੂ ਪਦਵੀ ਪ੍ਰਾਪਤ ਹੋਣੀ ਹੈ ਉਸ ਤਖ਼ਤ ਦੇ ਵੱਲ ਮਹਾਰਾਜ ਦੇਖਦੇ ਹਨ ਜੋਰਤ ਕਰ ਪ੍ਰਣਾਮ ਕੋ ਧਾਰਾ ਸਤਿਗੁਰੂ ਪਾਤਸ਼ਾਹ ਨੇ ਗੁਰਮੁਖੋ ਉਸ ਗੱਦੀ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਹੈ ਇਹ ਗੱਦੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਉਹ ਸਿੰਘਾਸਨ ਨੂੰ ਸਤਿਕਾਰ ਦਿੱਤਾ ਪਿੱਛੇ ਵੀ ਆਪਾਂ ਇਹ ਬਚਨ ਇਤਿਹਾਸ ਦੇ ਵਿੱਚ ਪੜ੍ਹਿਆ ਕਿ ਜਿਸ ਵੇਲੇ ਸਿੱਖ ਗੁਰਤਾ ਗੱਦੀ ਲੈ ਕੇ ਆਇਆ ਸੀ ਨਾ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਅਤੇ ਮਹਾਰਾਜ ਨੇ ਦੂਰੋਂ ਵੇਖ ਲਿਆ ਵੀ ਇਹ ਸਿੱਖ ਸਾਡੇ ਵਾਸਤੇ ਗੁਰਤਾ ਗੱਦੀ ਲੈ ਕੇ ਆਇਆ ਮਹਾਰਾਜ ਉੱਠ ਕੇ ਖੜ੍ਹੇ ਹੋ ਗਏ ਸਨ ਉਸ ਵੇਲੇ ਅਤੇ ਹੱਥ ਜੋੜ ਕੇ ਸਤਿਗੁਰਾਂ ਨੇ ਨਮਸਕਾਰ ਵੀ ਕੀਤੀ ਸੀ ਸਤਿਕਾਰ ਦੇਣ ਵਾਸਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਉਸ ਪਵਿੱਤਰ ਸਿੰਘਾਸਣ ਨੂੰ ਅੱਜ ਹੁਣ ਉਸ ਗੁਰਤਾ ਗੱਦੀ ਦੇ ਉੱਪਰ ਬੈਠਣਾ ਮਹਾਰਾਜ ਉਸ ਸਿੰਘਾਸਣ ਦੇ ਕੋਲ ਜਾ ਕੇ ਹੱਥ ਜੋੜ ਕੇ ਮਹਾਰਾਜ ਸਾਹਿਬ ਜੀਆਂ ਦੀ ਦਾਤ ਜਾਣ ਕੇ ਨਮਸਕਾਰ ਕਰਦੇ ਹਨ ਬੇਦੀ ਤ੍ਰੇਹਣ ਭੱਲੇ ਬੰਸ ਇੱਥੇ ਬੇਦੀਆਂ ਦੀ ਕੁੱਲ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਖਾਨਦਾਨ ਦੇ ਜਿਹੜੇ ਲੋਕ ਨੇ ਪੀੜ੍ਹੀ ਦੇ ਵਿੱਚੋਂ ਉਹ ਵੀ ਆਏ ਹੋਏ ਇਸੇ ਤਰ੍ਹਾਂ ਤ੍ਰੇਹਣ ਕੁੱਲ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਉਹ ਵੀ ਗੁਰਮੁਖ ਜਨ ਜਿਹੜੇ ਨੇ ਆ ਕੇ ਬੈਠੇ ਹੋਏ ਭੱਲੇ ਕੁੱਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਉਹਨਾਂ ਦੀ ਖਾਨਦਾਨ ਵਿੱਚੋਂ ਕੁੱਲ ਦੇ ਵਿੱਚੋਂ ਬੇਅੰਤ ਸੰਗਤਾਂ ਜਿਹੜੀਆਂ ਆ ਕੇ ਬੈਠੀਆਂ ਹੋਈਆਂ ਹਨ ਦੇਸ਼ਭਿਕ ਸੋਢੀ ਅਵਤੰਸ਼ ਉਹਨਾਂ ਦੇ ਵੱਲ ਵੇਖਿਆ ਮਹਾਰਾਜ ਜੀਆਂ ਨੂੰ ਬੈਠੇ ਹੋਏ ਨਾ ਵੱਡੇ ਵਡੇਰੇ ਬਜ਼ੁਰਗ ਖਾਨਦਾਨ ਗੁਰੂ ਪਾਤਸ਼ਾਹ ਜੀਆਂ ਦਾ ਧੰਨ ਦਸਵੇਂ ਪਾਤਸ਼ਾਹ ਮਹਾਰਾਜ ਨੇ ਵੇਖਿਆ ਉਹਨਾਂ ਦੇ ਵੱਲ ਬੇਦੀਆਂ ਦੇ ਵੱਲ ਇਸੇ ਤਰ੍ਹਾਂ ਤ੍ਰੇਹਣ ਕੁੱਲ ਵਾਲਿਆਂ ਦੇ ਵੱਲ ਭੱਲਿਆਂ ਦੇ ਵੱਲ ਜਾਂ ਆਪਾਂ ਇਹ ਕਹਿ ਲਈਏ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਵੰਸ਼ ਦੇ ਵੱਲ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਖਾਨਦਾਨ ਦੇ ਵੱਲ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਖਾਨਦਾਨ ਵੱਲ ਵੇਖ ਕੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਨੇ ਕਹਿੰਦੇ ਫਿਰ ਉਸ ਵੇਲੇ ਸਭ ਹਨ ਕੀ ਆਇਸ ਕੋ ਪਾਏ ਸਾਰਿਆਂ ਨੂੰ ਹੱਥ ਜੋੜ ਕੇ ਮਹਾਰਾਜ ਨੇ ਨਮਸਕਾਰ ਕੀਤੀ ਹੈ ਵੀ ਇਹ ਵੱਡੇ ਸਤਿਗੁਰਾਂ ਦੀ ਸੰਤਾਨ ਨੇ ਵੱਡੇ ਸਤਿਗੁਰਾਂ ਦੀ ਔਲਾਦ ਹੈ ਇਸ ਕਰਕੇ ਨਮਸਕਾਰ ਕੀਤੀ ਮਹਾਰਾਜ ਸਾਹਿਬ ਜੀਆਂ ਨੇ ਉਹਨਾਂ ਵੱਡਿਆਂ ਨੂੰ ਬਜ਼ੁਰਗਾਂ ਨੂੰ ਜਾਣ ਕੇ
ਸੋ ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਉਸ ਤਖਤ ਦੇ ਉੱਪਰ ਬੈਠਣ ਤੋਂ ਪਹਿਲਾਂ ਜਿਹੜੀਆਂ ਸੰਗਤਾਂ ਉੱਥੇ ਗੁਰੂ ਪਾਤਸ਼ਾਹ ਦੇ ਖਾਨਦਾਨ ਵਿੱਚੋਂ ਆ ਕੇ ਜਿਹੜੇ ਬੈਠੇ ਸਨ ਉਹਨਾਂ ਨੂੰ ਮਹਾਰਾਜ ਸਾਹਿਬ ਜੀਆਂ ਨੇ ਅਸੀਸ ਲੈਣ ਵਾਸਤੇ ਆਸ਼ੀਰਵਾਦ ਲੈਣ ਵਾਸਤੇ ਹੱਥ ਜੋੜ ਕੇ ਨਮਸਕਾਰ ਕੀਤੀ ਹੈ ਅਰੂਡਨ ਗੁਰਨਮਨਾਏ ਅਤੇ ਫਿਰ ਸਾਰਿਆਂ ਦੀ ਆਗਿਆ ਲਈ ਬੇਦੀ ਕੁੱਲ ਵਾਲਿਆਂ ਦੀ ਗੁਰੂ ਅੰਗਦ ਸਾਹਿਬ ਦੇ ਪਰਿਵਾਰ ਦੀ ਗੁਰੂ ਅਮਰਦਾਸ ਪਾਤਸ਼ਾਹ ਦੇ ਪਰਿਵਾਰ ਦੀ ਹੋਰ ਵੀ ਜਿਹੜੇ ਗੁਰਮੁਖ ਬ੍ਰਹਮ ਗਿਆਨੀ ਸੰਤ ਮਹਾਤਮਾ ਗੁਰਮੁਖ ਸਨ ਉਹਨਾਂ ਦੀ ਵੀ ਆਗਿਆ ਲਈ ਵੀ ਭਾਈ ਆ ਗਿਆ ਅਸੀਂ ਇਸ ਤਖਤ 'ਤੇ ਬੈਠ ਸਕਦੇ ਹਾਂ ਤੁਸੀਂ ਸਾਨੂੰ ਆਸ਼ੀਰਵਾਦ ਦਿਓ ਅਸੀਂ ਇਸ ਤਖਤ ਨੂੰ ਹੋਰ ਚਾਰ ਚੰਨ ਲਾਈਏ ਸੰਗਤਾਂ ਦੀ ਸੇਵਾ ਕਰੀਏ ਉਹਨਾਂ ਸਾਰੇ ਬਜ਼ੁਰਗਾਂ ਨੇ ਵੱਡਿਆਂ ਨੇ ਗੁਰੂ ਘਰ ਦੇ ਜਿਹੜੇ ਪਰੰਪਰਾ ਸੀ ਜੋ ਪੀੜ੍ਹੀ ਜੋ ਖਾਨਦਾਨ ਸਾਰਿਆਂ ਨੇ ਆਸ਼ੀਰਵਾਦ ਦਿੱਤਾ ਸਾਰਿਆਂ ਨੇ ਭਲੇ ਦੇ ਬਚਨ ਆਖੇ ਸਾਰਿਆਂ ਨੇ ਅਸੀਸਾਂ ਦਿੱਤੀਆਂ ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਨੇ ਉਹਨਾਂ ਦੀ ਅਸੀਸ ਲਈ ਹੈ ਉਸ ਤੋਂ ਉਪਰੰਤ ਮਹਾਰਾਜ ਜੀਆਂ ਨੇ ਫਿਰ ਅਰਦਾਸ ਕੀਤੀ ਹੈ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਨਾਮ ਲੈ ਕੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਸੋਢੀ ਸੁਲਤਾਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਗੁਰੂ ਹਰ ਰਾਏ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਰਿਆਂ ਗੁਰੂ ਸਾਹਿਬਾਂ ਦਾ ਨਾਮ ਲੈ ਕੇ ਅਰਦਾਸ ਕੀਤੀ ਹੈ ਅੱਜ ਵੀ ਆਪਾਂ ਜਿਹੜੀ ਅਰਦਾਸ ਕਰਦੇ ਹਾਂ ਗੁਰਮੁਖੋ ਇਹ ਅਰਦਾਸ ਦਸਵੇਂ ਪਾਤਸ਼ਾਹ ਨੇ ਲਿਖੀ ਹੈ ਸਾਨੂੰ ਬਹੁਤ ਬਚਨ ਨੇ ਜਿਹੜੇ ਇਤਿਹਾਸ ਦੇ ਕਈ ਵਾਰੀ ਪਤਾ ਨਹੀਂ ਹੁੰਦੇ ਬਹੁਤਾ ਤਾਂ ਸਾਨੂੰ ਅਰਦਾਸ ਬਾਰੇ ਪਤਾ ਹੀ ਨਹੀਂ ਹੈ ਬਸ ਅਸੀਂ ਹੱਥ ਜੋੜ ਕੇ ਖੜ੍ਹ ਜਾਂਦੇ ਜਦੋਂ ਵਾਹਿਗੁਰੂ ਕਹਿਣ ਦਾ ਮੌਕਾ ਆਉਂਦਾ ਉਦੋਂ ਵਾਹਿਗੁਰੂ ਕਹਿ ਛੱਡੀਦਾ ਪਤਾ ਹੀ ਨਹੀਂ ਵੀ ਅਰਦਾਸ ਹੈ ਕੀ ਜੀ ਕਿੱਥੋਂ ਬਣੀ ਹੈ ਕਿਵੇਂ ਬਣੀ ਹੈ ਕਿਉਂ ਬਣੀ ਹੈ ਇਹ ਅਰਦਾਸ ਜਿਹੜੀ ਹੈ ਦਸਵੇਂ ਪਾਤਸ਼ਾਹ ਮਹਾਰਾਜ ਨੇ ਲਿਖੀ ਹੈ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ ਇਹ ਬਚਨ ਗੁਰੂ ਪਾਤਸ਼ਾਹ ਨੇ ਆਪ ਆਪਣੀ ਕਲਮ ਦੇ ਨਾਲ ਲਿਖੇ ਸੋ ਇੱਥੇ ਮਹਾਰਾਜ ਜੀਆਂ ਨੇ ਪਹਿਲਾਂ ਗੁਰੂ ਪਾਤਸ਼ਾਹ ਨੂੰ ਯਾਦ ਕੀਤਾ ਸਾਰਿਆਂ ਗੁਰਾਂ ਦਾ ਨਾਮ ਲੈ ਕੇ ਅਰਦਾਸ ਹੋਈ ਹੈ ਗੁਰਤਾ ਸਯੰਦਨ ਪਰ ਆਰੋਹੇ ਅਤੇ ਫਿਰ ਸੰਗਤ ਦਾ ਆਸ਼ੀਰਵਾਦ ਮਿਲਿਆ ਸੰਗਤ ਵਿੱਚ ਵੀ ਗੁਰੂ ਪਾਤਸ਼ਾਹ ਪਰਮੇਸ਼ਰ ਵੱਸਦਾ ਇਹਨਾਂ ਵਿੱਚ ਸੰਗਤ ਹਰ ਪ੍ਰਭ ਵੱਸੈ ਜੀਓ ਸੰਗਤ ਦੀ ਅਸੀਸ ਲੈ ਕੇ ਗੁਰੂਆਂ ਦਾ ਨਾਮ ਲੈ ਕੇ ਮਹਾਰਾਜ ਸਾਹਿਬ ਜੀ ਤਖਤ ਦੇ ਉੱਪਰ ਅੱਜ ਪਹਿਲੇ ਦਿਨ ਬੈਠ ਗਏ ਗੁਰਤਾ ਗੱਦੀ 'ਤੇ ਬੈਠੇ ਭਾਈ ਧੰਨ ਦਸਵੇਂ ਪਾਤਸ਼ਾਹ ਮਹਾਰਾਜ ਜੀ ਸਿੰਘਾਸਨ 'ਤੇ ਬੈਠੇ ਹਨ ਦੇਖਿਓ ਪ੍ਰਤਾਪ ਦਿਓਸ ਪਤ ਮੋਹੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦਾ ਜਿਹੜਾ ਪ੍ਰਤਾਪ ਹੈ ਨਾ ਗੁਰਮੁਖੋ ਅੱਜ ਚੜ੍ਹਦੇ ਹੋਏ ਸੂਰਜ ਦੇ ਵਾਂਗ ਹੈ ਗੁਰਤਾ ਗੱਦੀ ਦਾ ਸਿੰਘਾਸਨ ਉਹਦੇ ਉੱਪਰ ਮਹਾਰਾਜ ਬੈਠੇ ਗੁਰੂ ਨਾਨਕ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਪ੍ਰਾਪਤ ਹੋਈਆਂ ਬਰਕਤਾਂ ਪ੍ਰਾਪਤ ਹੋਈਆਂ ਸਤਿ ਸ੍ਰੀ ਅਕਾਲ ਸਤਿਗੁਰੂ ਪਾਤਸ਼ਾਹ ਉਹਨਾਂ ਬਰਕਤਾਂ ਦੇ ਨਾਲ ਇੰਨੀ ਸ਼ੋਭਾ ਵਿੱਚ ਆ ਗਏ ਜਿਵੇਂ ਸਵੇਰ ਦਾ ਚੜ੍ਹਦਾ ਸੂਰਜ ਬੜਾ ਲਾਲ ਰੰਗ ਦਾ ਬੜੀ ਸ਼ੋਭਾ ਪਾਉਂਦਾ ਬੜੀ ਕ੍ਰਾਂਤੀ ਹੈ ਧੰਨ ਦਸਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਮੁੱਖ ਦੀ ਅੱਜ ਇਹੋ ਜਿਹੀ ਸ਼ੋਭਾ ਬਣੀ ਹੋਈ ਮਹਾਰਾਜ ਤਖਤ 'ਤੇ ਬੈਠੇ ਗੁਰਤਾ ਗੱਦੀ ਦੇ ਉੱਪਰ ਪਹਿਲੇ ਦਿਨ ਪਹਿਲੀ ਵਾਰੀ ਸੰਗਤਾਂ ਦੀ ਆਗਿਆ ਲੈ ਕੇ ਗੁਰੂ ਪਾਤਸ਼ਾਹ ਨੂੰ ਮਨਾ ਕੇ ਕਹਿਣ ਲੱਗੇ ਅੱਜ ਮਹਾਰਾਜ ਜੀਆਂ ਦਾ ਮੁੱਖ ਚੜ੍ਹਦੇ ਸੂਰਜ ਵਾਂਗ ਬੜਾ ਦਗਦਗ ਕਰਦਾ ਬੜਾ ਚਮਕਦਾ ਹੈ ਬੜਾ ਪ੍ਰਭਾਵ ਬੜਾ ਨੂਰਾਨੀ ਚਿਹਰਾ ਮਹਾਰਾਜ ਸਾਹਿਬ ਜੀਆਂ ਦਾ ਸ਼ੋਭਾ ਪਾ ਰਿਹਾ ਹੈ ਕਿਉਂਕਿ ਇਹ ਦਾਤ ਜਿਹੜੀ ਹੈ ਉਹ ਖੁਸ਼ੀ ਦੇ ਨਾਲ ਬਖਸ਼ਿਸ਼ ਨਾਲ ਪ੍ਰਾਪਤ ਹੁੰਦੀ ਹੈ ਏਕ ਨੇਹੀ ਦਾਤ ਆਪਸ ਤੇ ਜੋ ਪਾਈ ਹੈ ਨਾਨਕ ਸਾ ਕਰਮਾਤ ਸਾਹਿਬ ਤੁੱਠਾ ਜੋ ਮਿਲੈ ਇਹ ਬਚਨ ਹੈ ਗੁਰਬਾਣੀ ਦਾ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਕਹਿੰਦੇ ਇਹ ਦਾਤ ਨਹੀਂ ਹੈ ਜਿਹੜੀ ਖੋਹ ਕੇ ਕਿਸੇ ਕੋਲੋਂ ਲਈ ਜਾਵੇ ਕਿਸੇ ਕੋਲੋਂ ਖੋਹ ਲਈ ਚਲਾਕੀ ਕਰ ਲਈ ਦਾ ਖੇਡ ਲਿਆ ਕਿਸੇ ਨੂੰ ਠੱਗ ਲਿਆ ਅਤੇ ਮੁੜ ਕੇ ਆਖਿਆ ਜੀ ਇਹ ਮੈਨੂੰ ਵੱਡਿਆਂ ਨੇ ਦਾਤ ਦਿੱਤੀ ਹੈ ਮਹਾਰਾਜ ਕਹਿੰਦੇ ਦਾਤ ਨਹੀਂ ਹੈ ਏਕ ਨੇਹੀ ਦਾਤ ਇਹ ਕਾਹਦੀ ਦਾਤ ਹੈ ਆਪਸ 'ਤੇ ਜੋ ਪਾਈ ਹੈ ਆਪਣੇ ਘਰੋਂ ਹੀ ਬ੍ਰਹਮ ਗਿਆਨੀ ਬਣ ਕੇ ਨਿਕਲ ਪਿਆ ਵੀ ਮੈਂ ਤਾਂ ਬ੍ਰਹਮ ਗਿਆਨੀ ਪਦਵੀ ਮਿਲ ਗਈ ਮੈਨੂੰ ਭਾਈ ਉਹ ਤੈਨੂੰ ਦਿੱਤੀ ਕਿਹਨੇ ਆ ਆਪਣੇ ਆਪ 'ਤੇ ਘਰੋਂ ਜੋ ਮਰਜ਼ੀ ਬਣ ਕੇ ਤੁਰ ਪਓ ਦੁਨੀਆਂ ਵਿੱਚ ਬਹੁਤੇ ਸੰਤ ਇਹੋ ਜਿਹੇ ਨੇ ਪਖੰਡੀ ਜਿਹੜੇ ਆਪਣੇ ਆਪ ਦੇ ਨਾਲ ਬੜਾ ਲੰਮਾ ਅੱਗੇ ਪਿੱਛੇ ਨਾਮ ਲਾ ਲੈਂਦੇ ਮੈਂ ਫਲਾਣਾ ਸੰਤ ਨਾਮ ਜਿੱਡਾ ਮਰਜ਼ੀ ਲਾ ਲਾ ਪਰ ਲਾਇਆ ਕਿੰਨੇ ਆਪੇ ਹੀ ਲਾ ਲਿਆ ਨਾ ਘਰ ਬੈਠੇ ਹਾਂ ਜਾਂ ਦੋ ਚਾਰ ਆਪਣੇ ਚਮਚਿਆਂ ਕੋਲੋਂ ਲਵਾ ਲਿਆ ਜਿਹੜੇ ਚਾਹ ਪਲੂਸ ਨੇ ਆਖਿਆ ਮੈਂ ਤਾਂ ਏਡਾ ਵੱਡਾ ਮੇਰਾ ਨਾਮ ਏਡਾ ਵੱਡਾ ਮੈਂ ਏਡਾ ਪੂਜਨੀਕ ਹਾਂ ਮਹਾਰਾਜ ਕਹਿਣ ਲੱਗੇ ਏਕ ਨੇਹੀ ਦਾਤ ਇਹ ਕਾਹਦੀ ਦਾਤ ਹੈ ਆਪਸ 'ਤੇ ਜੋ ਪਾਈ ਹੈ ਆਪ ਹੀ ਚੋਰ ਦਾ ਚੋਰ ਕਹਿੰਦੇ ਮਸੇਰ ਭਾਈ ਹੋ ਗਿਆ ਨਾ ਤੂੰ ਵੀ ਚੋਰ ਅਤੇ ਮੈਂ ਵੀ ਚੋਰ ਆਪਾਂ ਇੱਕੋ ਜਿਹਾ ਤੂੰ ਮੈਨੂੰ ਵੱਡਾ ਸੰਤ ਕਹਿ ਮੈਂ ਤੈਨੂੰ ਕਹਿੰਦਾ ਇਹ ਤਾਂ ਗੱਲ ਉਹ ਹੋ ਗਈ ਹੈ ਕਿ ਇੱਕੋ ਜਿਹਾ ਇੱਕ ਦੂਜੇ ਨੂੰ ਵੜਿਆਉਂਦੇ ਪਏ ਪਰ ਦਾਤ ਉਹ ਹੈ ਜਿਹੜੀ ਸਾਹਿਬ ਨੂੰ ਮਾਲਕ ਨੂੰ ਖੁਸ਼ ਕਰਕੇ ਮਿਲੇ ਮਾਲਕ ਖੁਸ਼ ਹੋ ਕੇ ਦੇਵੇ ਉਹ ਦਾਤ ਹੈ ਏਕ ਨੇ ਹੀ ਦਾਤ ਆਪਸ 'ਤੇ ਜੋ ਪਾਈ ਹੈ ਨਾਨਕ ਸਾ ਕਰਮਾਤ ਸਾਹਿਬ ਤੁੱਠਾ ਹੈ
ਜੋ ਮਿਲਿਆ ਇਹ ਆਸਾ ਦੀ ਵਾਰ ਦਾ ਬਚਨ ਗੁਰੂ ਪਾਤਸ਼ਾਹ ਜੀਆਂ ਦਾ ਕਹਿਣ ਲੱਗੇ ਉਹ ਕਰਾਮਾਤ ਉਹ ਬਖਸ਼ਿਸ਼ ਹੈ ਜਿਹੜੀ ਸਾਹਿਬ ਨੂੰ ਖੁਸ਼ ਕਰਕੇ ਲਈ ਜਾਵੇ ਜਿਹੜੀ ਖੋ ਕੇ ਲਈ ਉਹ ਬਖਸ਼ਿਸ਼ ਥੋੜ੍ਹੀ ਹੈ ਉਹ ਤਾਂ ਦਾ ਹੀ ਹੈ ਲੱਗ ਗਿਆ ਅਤੇ ਲਾ ਕੇ ਬੈਠ ਗਿਆ ਪਰ ਬਖਸ਼ਿਸ਼ ਨਹੀਂ ਨਾ ਮਿਲੀ ਬਖਸ਼ਿਸ਼ ਜਿਹੜੀ ਹੈ ਉਹ ਮਾਲਕ ਦੀ ਖੁਸ਼ੀ ਨਾਲ ਹੀ ਮਿਲਣੀ ਹੈ ਆਪੋ ਤਾਂ ਆਪ ਤੂੰ ਜਿਹੜਾ ਮਰਜ਼ੀ ਡੇਰਾ ਬਣਾ ਲਾ ਸੰਤ ਬਣ ਜਾ ਜੋ ਮਰਜ਼ੀ ਬਣ ਜਾ ਆਪੇ ਬਣਿਆ ਕੁਝ ਨਹੀਂ ਹੋਣਾ ਜਿਨ੍ਹਾਂ ਨੇ ਬੰਨਾ ਹੈ ਉਹ ਬਖਸ਼ਿਸ਼ ਲੈ ਕੇ ਬਣਦੇ ਅਤੇ ਚੜ੍ਹਦੀ ਕਲਾ ਵੀ ਉਹਨਾਂ ਦੀ ਹੁੰਦੀ ਹੈ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੋਂ ਬਾਅਦ ਵਿੱਚ ਕਈਆਂ ਨੇ ਯਤਨ ਕੀਤਾ ਗੁਰੂ ਬਣਨ ਦਾ ਗੁਰੂ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵੱਡੇ ਪੁੱਤਰ ਨੇ ਆਖਿਆ ਮੈਂ ਗੁਰੂ ਹਾਂ ਗੁਰੂ ਅਮਰਦਾਸ ਗੁਰੂ ਨਹੀਂ ਮੈਂ ਗੁਰੂ ਹਾਂ ਲੋਕ ਮੈਨੂੰ ਮੱਥਾ ਟੇਕਣ ਇਹ ਇਕੱਲਾ ਕਿਹਾ ਨਹੀਂ ਤਖ਼ਤ 'ਤੇ ਬੈਠਾ ਗੁਰਤਾ ਗੱਦੀ 'ਤੇ ਬੈਠ ਗਿਆ ਗੋਇੰਦਵਾਲ ਜਾ ਕੇ ਅਤੇ ਆਪਣੇ ਚੇਲੇ ਵੀ ਨਾਲ ਜੈ ਜੈਕਾਰ ਕਰਨ ਵਾਲੇ ਰੱਖ ਲੈ ਕਿਉਂਕਿ ਪਖੰਡ ਵੱਧ ਕਰਨਾ ਪੈਂਦਾ ਨਾ ਅਸਲੀਅਤ ਦੇ ਨਾਲੋਂ ਬੜਾ ਉਹ ਪਖੰਡ ਕਰਦੇ ਪਰ ਗੁਰੂ ਬਣ ਨਹੀਂ ਸਕਿਆ ਯਤਨ ਬੜਾ ਕੀਤਾ ਬਾਬਾ ਮੋਹਨ ਜੀਆਂ ਨੇ ਵੀ ਯਤਨ ਕੀਤਾ ਗੁਰੂ ਬਣ ਜਾਵਾਂ ਪ੍ਰਿਥੀ ਚੰਦ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਵੱਡਾ ਸਪੁੱਤਰ ਹੈ ਜ਼ੋਰ 'ਤੇ ਉਹਨਾਂ ਵੀ ਬੜਾ ਲਾਇਆ ਦਿੱਲੀ ਤੱਕ ਚਲਾ ਗਿਆ ਬਾਦਸ਼ਾਹ ਜਹਾਂਗੀਰ ਦੇ ਤੱਕ ਜਾ ਕੇ ਫਰਿਆਦਾਂ ਲਾ ਦਿੱਤੀਆਂ ਪਰ ਇੰਨਾ ਕੁਝ ਕਰਨ ਦੇ ਬਾਵਜੂਦ ਗੁਰੂ ਬਣਿਆ ਜ਼ਰੂਰ ਅਤੇ ਗੁਰਮੁਖੋ ਇੱਥੇ ਹੀ ਵੱਸ ਨਹੀਂ ਜਿਵੇਂ ਅੱਜ ਆਪਾਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਇਹੋ ਜਿਹਾ ਹਰਿਮੰਦਰ ਆਪਣਾ ਬਣਾਇਆ ਪ੍ਰਿਥੀ ਚੰਦ ਨੇ ਆਪਣੇ ਕੋਲੋਂ ਪੈਸੇ ਖਰਚ ਕੇ ਕਹਿਣ ਲੱਗਾ ਜੇ ਮੇਰਾ ਛੋਟਾ ਭਰਾ ਹਰਿਮੰਦਰ ਸਾਹਿਬ ਬਣਾ ਸਕਦਾ ਹੈ ਤਾਂ ਮੈਂ ਕਿਉਂ ਨਹੀਂ ਬਣਾ ਸਕਦਾ ਮੇਰੇ ਕੋਲ ਕਿਹੜਾ ਪੈਸਿਆਂ ਦੀ ਘਾਟ ਹੈ ਬਣਾ ਲਿਆ ਕਿ ਮੈਂ ਉਹ ਹਾਂ ਪਰ ਅੱਜ ਉਹਦਾ ਹਰਿਮੰਦਰ ਲੱਭਦਾ ਨਹੀਂ ਹੈ ਕਿਤੇ ਪਤਾ ਨਹੀਂ ਕਿੱਧਰ ਚਲਾ ਗਿਆ ਹੈ ਕਹਿਣ ਤੋਂ ਭਾਵ ਇਹ ਹੈ ਵੀ ਗੁਰੂ ਸਾਹਿਬ ਦੇ ਸਮੇਂ 'ਤੇ ਵੀ ਲੋਕਾਂ ਨੇ ਯਤਨ ਕੀਤਾ ਗੁਰਤਾ ਗੱਦੀ ਖੋਣ ਦਾ ਪ੍ਰਿਥੀ ਚੰਦ ਨੇ ਜ਼ੋਰ ਲਾ ਲਿਆ ਗੁਰੂ ਵੀ ਬਣਿਆ ਗੁਰਦੁਆਰਾ ਹਰਿਮੰਦਰ ਸਾਹਿਬ ਵੀ ਬਣਾ ਲਿਆ ਜਿਵੇਂ ਦਾ ਆਪਾਂ ਅੱਜ ਦਰਸ਼ਨ ਕਰਦੇ ਹਾਂ ਪਰ ਕਾਮਯਾਬ ਨਹੀਂ ਹੋਇਆ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ ਗੁਰਤਾ ਗੱਦੀ 'ਤੇ ਬੈਠੇ ਮਹਾਰਾਜ ਦਾ ਵਿਰੋਧ ਕੀਤਾ ਵੱਡੇ ਭਰਾ ਬਾਬਾ ਰਾਮ ਰਾਏ ਜੀਆਂ ਨੇ ਬਾਦਸ਼ਾਹ ਔਰੰਗਜ਼ੇਬ ਦੀ ਬੜੀ ਹਮਾਇਤ ਲਈ ਬੜਾ ਕੁਝ ਕੀਤਾ ਪਰ ਨਹੀਂ ਗੁਰਤਾ ਗੱਦੀ ਖੋਣ ਦਾ ਯਤਨ ਕੀਤਾ ਪਰ ਕਾਮਯਾਬੀ ਕੋਈ ਨਹੀਂ ਹੈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ 'ਤੇ ਬਾਬਾ ਬਕਾਲਾ ਸਾਹਿਬ ਜਦੋਂ ਬਰਾਜੇ ਧੀਰ ਮੱਲ ਵਰਗੇ ਪਤਾ ਨਹੀਂ ਕਿੰਨੇ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ 22 ਗੁਰੂ ਬਣ ਗਏ ਸਨ ਇੱਕ ਦੀ ਗੱਲ ਨਹੀਂ ਹੈ ਗੁਰਮੁਖੋ ਇੱਕ ਵਰਗਾ ਚੱਲ ਦੂਜਾ ਬਣ ਜਾਵੇ ਨਹੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਵਰਗੇ 22 ਉੱਥੇ ਬਣ ਕੇ ਬੈਠ ਗਏ 22 ਗੁਰੂ ਵੱਡੇ ਵੱਡੇ ਮੈਂ ਗੁਰੂ ਹਾਂ ਮੈਂ ਗੁਰੂ ਹਾਂ ਆਪੋ ਆਪਣਾ ਸਾਰੇ ਹੀ ਉਹ ਪ੍ਰਚਾਰ ਕਰਦੇ ਦਾਅਵਾ ਕਰਦੇ ਮੈਂ ਗੁਰੂ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰੂ ਨਹੀਂ ਅਸੀਂ ਗੁਰੂ ਹਾਂ ਪਰ ਹੋਇਆ ਕਿ ਜਿਹੜੇ ਆਪੋ ਤਾਂ ਆਪ ਆਪਣੇ ਆਪ ਗੁਰੂ ਬਣੇ ਉਹ ਲੱਭੇ ਕੋਈ ਨਹੀਂ ਪਤਾ ਨਹੀਂ ਕਿੱਧਰ ਚਲੇ ਗਏ ਕਿਸੇ ਨੂੰ ਪਤਾ ਵੀ ਉਹ ਕਿੱਧਰੋਂ ਆਏ ਅਤੇ ਕਿੱਧਰ ਗਏ ਕੌਣ ਸਨ ਉਹਨਾਂ ਨੂੰ ਜਾਣਦਾ ਹੀ ਕੋਈ ਨਹੀਂ ਪਰ ਜਿਨ੍ਹਾਂ ਨੂੰ ਗੁਰੂ ਨੇ ਬਣਾਇਆ ਉਹ ਅੱਜ ਵੀ ਦੁਨੀਆ 'ਤੇ ਪ੍ਰਗਟ ਨੇ ਜਿਨ੍ਹਾਂ ਨੂੰ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੇ ਗੁਰੂ ਬਣਾਇਆ ਉਹ ਅੱਜ ਵੀ ਸੰਗਤਾਂ ਜਾਣਦੀਆਂ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰੂ ਨੇ ਹੁਣ ਧੰਨ ਦਸਵੇਂ ਪਾਤਸ਼ਾਹ ਮਹਾਰਾਜ ਬੈਠੇ ਨੇ ਦਸਵੇਂ ਪਾਤਸ਼ਾਹ ਦੀ ਵੀ ਕਈਆਂ ਨੇ ਨਕਲ ਕੀਤੀ ਹੈ ਗੁਰੂ ਬਣਨ ਦੀ ਪਰ ਕਾਮਯਾਬ ਨਹੀਂ ਹੋਏ ਜਦੋਂ ਧੰਨ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਨੂੰ ਛੱਡ ਦਿੱਤਾ ਮਹਾਰਾਜ ਦੇ ਛੱਡ ਜਾਣ ਤੋਂ ਜਦੋਂ ਵੇਖਿਆ ਨਾ ਵੀ ਮਹਾਰਾਜ ਜੋਤੀ ਜੋਤ ਸਮਾ ਗਿਆ ਚਲੇ ਗਿਆ ਦੱਖਣ ਨੂੰ ਚਲੇ ਗਿਆ ਨੰਦੇੜ ਨੂੰ ਚਲੇ ਗਿਆ ਇੱਥੇ ਅਨੰਦਪੁਰ ਸਾਹਿਬ ਵੀ ਕਈ ਆ ਗਿਆ ਗੱਦੀ ਲਾ ਕੇ ਬੈਠ ਗਏ ਅਸੀਂ 11ਵੇਂ ਗੁਰੂ ਬਣ ਗਏ ਕੋਈ ਆਖਦਾ ਮੈਂ 12ਵਾਂ ਗੁਰੂ ਬਣ ਗਿਆ ਬਣਿਆ ਨਹੀਂ ਯਤਨ ਕੀਤਾ ਗੁਰੂ ਬਣਨ ਦਾ ਪਰ ਕਾਮਯਾਬੀ ਨਹੀਂ ਕਿਉਂਕਿ ਆਪੋ ਆਪੇ ਹੀ ਬਣੇ ਨਾ ਆਪਣੀ ਮਰਜ਼ੀ ਨਾਲ ਆਪੇ ਹੀ ਬੈਠ ਗਿਆ ਚਾਰ ਚੇਲੇ ਰੱਖੇ ਪਰ ਦਾਤ ਉਹ ਹੈ ਜਿਹੜੀ ਖੁਸ਼ੀ ਦੇ ਨਾਲ ਮਾਲਕ ਦੀ ਕਿਰਪਾ ਨਾਲ ਮਿਲੇ ਉਹ ਦਾਤ ਖੋਇਆ ਨਹੀਂ ਗੱਲ ਬਣਦੀ ਹੈ ਮਹਾਰਾਜ ਕਹਿਣ ਲੱਗੇ ਨਾਨਕ ਸਾ ਕਰਮਾਤ ਸਾਹਿਬ ਤੁੱਠੈ ਜੋ ਮਿਲੇ ਜਿਹੜਾ ਖੁਸ਼ੀ ਦੇ ਨਾਲ ਅਸੀਸ ਮਿਲਣੀ ਦਾਤ ਮਿਲਣੀ ਹੈ ਉਹ ਖੋਇਆ ਨਹੀਂ ਮਿਲਦੀ ਇਹ ਜਿਹੜਾ ਹੈ ਇਹ ਬਚਨ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਧੰਨ ਦਸਵੇਂ ਗੁਰੂ ਮਹਾਰਾਜ ਅੱਜ ਬੈਠੇ ਪਹਿਲੇ ਦਿਨ ਗੁਰਤਾ ਗੱਦੀ ਦੇ ਤਖ਼ਤ ਦੇ ਉੱਪਰ ਸੰਗਤ ਦਾ ਆਸ਼ੀਰਵਾਦ ਲਿਆ ਫਿਰ ਆਸ਼ੀਰਵਾਦ ਲਿਆ ਬੇਦੀਆਂ ਦਾ ਕਿ ਗੁਰੂ ਨਾਨਕ ਸਾਹਿਬ ਦੀ ਕੁੱਲ ਵੀ ਖੁਸ਼ ਹੈ ਵੀ ਗੁਰਤਾ ਗੱਦੀ 'ਤੇ ਮਹਾਰਾਜ ਤੁਸੀਂ ਸ਼ੋਭ ਦੇ ਜੇ ਇਹ ਤੁਹਾਡੇ ਕੋਲ ਦਾਤ ਹੋਣੀ ਚਾਹੀਦੀ ਹੈ ਫਿਰ ਆਸ਼ੀਰਵਾਦ ਲਿਆ ਗੁਰੂ ਅੰਗਦ ਸਾਹਿਬ ਦੀ ਕੁੱਲ ਦਾ ਉਹਨਾਂ ਨੇ ਵੀ ਆਖਿਆ ਮਹਾਰਾਜ ਇਹ ਦਾਤ ਦੇ ਮਾਲਕ ਤੁਸੀਂ ਹੋ ਅਸੀਂ ਨਹੀਂ ਫਿਰ ਆਸ਼ੀਰਵਾਦ ਲਿਆ ਗੁਰੂ ਅਮਰਦਾਸ ਪਾਤਸ਼ਾਹ ਦੇ ਖਾਨਦਾਨ ਪਰਿਵਾਰ ਦਾ ਉਹਨਾਂ ਨੇ ਵੀ ਆਖਿਆ ਮਹਾਰਾਜ ਭੱਲਿਆਂ ਦੀ ਨਹੀਂ ਹੁਣ ਸੋਢੀਆਂ ਦੀ ਦਾਤ ਹੈ ਤੁਸੀਂ ਇਹਦੇ 'ਤੇ ਸ਼ੋਭਾ ਪਾਉਂਦੇ ਉਹਨਾਂ ਕੋਲੋਂ ਆਸ਼ੀਰਵਾਦ ਲਿਆ ਆਸ਼ੀਰਵਾਦ ਤਾਂ ਹੀ ਮਿਲਿਆ ਜੇ ਉਹ ਹੱਕ ਰੱਖਦੇ ਸਨ ਬਾਕੀ ਆਸ਼ੀਰਵਾਦ ਦੇ ਯੋਗ ਸਨ ਅਤੇ ਤਾਂ ਮਿਲਿਆ ਫਿਰ ਸੰਗਤਾਂ ਕੋਲੋਂ ਆਸ਼ੀਰਵਾਦ ਲੈ ਕੇ ਫਿਰ ਦਸਾਂ ਗੁਰੂਆਂ ਦੇ ਵਿੱਚੋਂ ਦਸਵੇਂ ਪਾਤਸ਼ਾਹ ਨੇ ਨੌਵਾਂ ਗੁਰੂਆਂ ਦੇ ਅੱਗੇ ਅਰਦਾਸ ਕੀਤੀ ਅਰਦਾਸ ਕਰਕੇ
ते फिर तख्त दे उपर बैठे। कहन लगे अज पहले दिन बैठे नुरानी चेहरा इस तरह का महाराज जिया का गुरु गोबिंद सिंह जिया का चढ़ते सूरत दे वांग मुख प्रकाश हो रहा है। ऐसी रंगत दे नाल ऐसी बख्शिश दे नाल तख्त ते बैठे हन। गान संगत पंकज विग संगते सतगुरु पातशाह महाराज जिया के दर्शन करके जिमें सूरज नू वेख के कमल का फुल खिड़दा है। धन गुरु गोबिंद सिंह महाराज अज सूरज दे वांग चमक रहे ने। जिन्नियां संगतां बैठियां होईयां सारियां संगतां दे हिरदे जिहड़े सन कमल फुल दे वांग खिड़ गए। बड़ी खुशी होई दसवें गुरु नूं गुरता गद्दी ते बैठिया वेख के संगतां दे मन कमल दे वांग खिड़ गए हन। विच मकरंद आनंद वधंते ते कहिण लगे एक मकरंद नाम दा धूड़ा हुंदा कमल दा फुल जे किसे ने वेख्या होवे ते विचकार एक बरीक जिहा धूड़ा उस नूं मकरंद रस कहा जांदा। कहिण लगे भी संगतां नूं जिहड़ा आनंद प्राप्त हो रहा है उस मकरंद दे वांग है। दुमदब बाजे छदिया ने ते उस वेले बहुत ज्यादा नगारे जदों दसवें पातशाह बैठे ना संगतां ने जय जयकार की नगारचियां ने फिर नगारे वजाने शुरू कर दिते। कोई ढोल वजाउंदा पिया कोई जय जयकार करदा पिया चढ़दी कला दे प्रतीत ये सारे साज बाज जिहड़े ने बजाए जा रहे हन। जय जय गुर की बाक बखाने संगतां आखदियां जय होवे अज दसवें पातशाह दी जय होवे जय जयकार करके जिवें अज आपां जकारा छड़दे हन कोई खुशी का समा आता कोई चढ़ती जकारा चढ़ती कला का प्रतीत है। बोले सो निहाल जिहड़ा बोलेगा वह निहाल हो जाएगा। की बोलना की है सत श्री अकाल जिहड़ा अकाल पुरख है वह सदा रहन वाला है ये बोलना है। सत श्री अकाल जिहड़ा अकाल परमेशर है वह सत कहिए सदा रहन वाला बोले जिहड़ा इस गल नूं बोलेगा सो निहाल वह निहाल ही हो जाएगा। ये नारा है जिहड़ा आपां बोलदे हां तो जो आप आपस में मिलते हैं सत श्री अकाल ही कह छड़ीदा सत श्री अकाल का कोई मतबल नहीं बनता ये असी शब्द नू बोले नू बिगाड़ दिता है। बोला यह है सत श्री अकाल परमेशर अकाल पुरख सदा रहन वाला जिहड़ा उन्हूं बोलेगा वह निहाल हो जाएगा। महाराज बैठे संगतां जय जयकार कर दियां अज आपां जकारा लाउंदे संगतां उस वेले जय जयकार कर दियां हन। अच्छा मंगल जान सुजाने सो कहन लगे इस तरह अच्छे करके बड़ा मंगल हो रहा है बड़ी खुशी हो रही है। इतिहास दे विच अज आपां इह वचन सरवण कीता भी महाराज तख्त ते बैठे सो ये खुशी दे विच आपां भी जकारा ला दईए बोले सुनिहाल श्री अकाल। इस तरह जिहड़े जय जयकार दे वाजे ने उस वेले वजदे पए हन। अपना अकोरनिया ने बेअंत बेअंत भेटावां संगतां ने अज दसवें गुरु नूं लिया के भेट करदे पए हन। सब आए ले तवै मसंद मसंद जिहड़े ने आ गए उस वेले आपो अपनियां वस्तुआं लै के राम कोयर ते आद बिलंद बाबा राम कोयर जी पिछे आपां इहनां दा इतिहास रोज निका निका सरवण करदे आउंदे संगत दी जानकारी वास्ते बाबा राम कोयर जी बाबा बुढ़ा साहब दे खानदान पीढ़ी विचों सतवीं थां ते ने। हुण महाराज गुरता गद्दी ते बैठे ने पर मत्थे ते तिलक भी ते लाउणा ना परंपरा भी ते पूरी करनी है नारियल भी झोली पाउणा ना पंज पैसे अगे रख के मत्था भी ते टेकणा ना उह हाले सारी मर्यादा रहिंदी है। कहिण लगे लियाओ बाबा बुढ़ा साहब दी कुल विचों बाबा राम कुंवर जिया नूं सिख संगतां सिख समुदाय बेअंत संगतां ते सिख उस वेले पहुंचे हन पहुंचे तवै दमदमे आए ते सारे दमदमा साहिब पहुंच गए। जो गुरु अज तख्त ते बैठे ने उन्हां दी उमरा 10 साल दी है जिसने मत्थे ते तिलक लाउणा उहदी उमरा 3 साल दी है बचपन ही है दोनों का।